हाँ जी सत श्री अकाल दोस्तों, तुम देख रहे हो अपने यूट्यूब चैनल दिलजोत परमार। दोस्तों आज की वीडियो असं लैके आए हैं 10th क्लास का, ठीक है, इंग्लिश का पेपर, ठीक है, जो कि होंगे थानू 3 घंटे 80 नंबर का थोड़ा पेपर होगा। सो दोस्तों आप पहला भी अपलोड किए हुए हैं 2 पेपर, जे तुम देखने मैं दसदा। सो दोस्तों एक आह वाला किया हो जे तुम देखना है तो कमेंट सैक्शन है तो थानू लिंक मिल जूगा। एक आह वा एक आह किया हो ये आने के बहुत चांसिस है, इनू जरूर याद कर लियो, ठीक है। सो हुण करदे आ वीडियो स्टार्ट, चलो शुरू करते हैं हुण बिना किसी देरी ना। जे होर कोई पेपर पाना होगा वो मैं पा दूंगा, ठीक है, शाम तक, सो भी देख लियो। नैक्सट हैगा जी हू वाज देव आनंद, ठीक है, कौन सीगा देव आनंद। सो इत्थे लिखा होया वा एक्टर, सो हैगा जी इत्थे एक्टर, ठीक है। डायरेक्टर भी लिखा हो, प्रोड्यूसर भी लिखा, पर है नहीं ऑप्शन, सो आप कल लिखेंगे एक्टर। ही को फाउंडेड नवकीत फिल्म इन चेतानंद, ठीक है। सो हुण करते हैं जी नैक्सट, देव आनंद वाज होनर्ड विद डैश फॉर हिज कॉन्ट्रीब्यूशन टू इंडिया सिनेमा, किहदे नाल कीता सीगा, पद्म विभूषण। नैक्सट करते हैं जी हू रिक्वेस्टड देव फादर टू गिव बेस्ट एजुकेशन, किने क्या सीगा, देवस मदर ने। नैक्सट आजूगा जी मीनिंग ऑफ अंडरलाइन वर्ड नोन फॉर, नोन फॉर मीनस जाने, मतलब फेमस, ठीक है, फेमस फॉर। नैक्सट आजूगा जी रीड द फॉलोइंग पोस्टर एंड आंसर द क्वेश्चन, ठीक है। सो अपन इतने दिता हुआ वा, इतने अपन दिता हुआ वा एक पोस्टर, ठीक है, जिमें तुम स्क्रीन के उत्ते देख सकते हो, ये बारे दसना का बारे आ, ये दसों है वा ऑनलाइन फ्रॉड्स बारे, ठीक है। सो हुण करते हैं नैक्सट, नैक्सट आजूगा जी वट शुड बी डू इफ वी गैट अ कॉल फ्रॉम अननोन नंबर, अपन की करना चाहिए, सेंड हिम मैसेज, डोंट कॉल आल ऑफ दीस, सो डोंट कॉल बैक, मतलब सारे ही आऊगा, ठीक है, आल ऑफ दीस। नैक्सट आजूगा जी वट शुड वी डू इफ समबड़ी आस्क क्रिशियल इन्फॉर्मेशन, की करूँगे, क्रॉस क्वेश्चन हिम, सो इसका आंसर आऊगा जी ऑप्शन नंबर डी, ए ते बी। नैक्सट आजूगा जी सच अ फिशिंग मैसेज कैन कम इन ग्रोइंग नंबर ऑफ अ वे इनकलूडिंग, ठीक है, कीचे आल ऑफ दीस। नैक्सट आजूगा जी हाउ टू रिकोगनाइज सच अ फिशिंग मैसेज इट इफ इट इज़ अबाउट यू विनिंग लॉटरी और फ्री गिफ्ट, ठीक है, यदा की होगा जी आल ऑफ दीस, ठीक है। नैक्सट आजूगा जी अपने ऑब्जेक्टिव टाइप जो कि होने के 8 नंबर दे, ठीक है। सो द सन ऑफ स्ट्रीमर्स वाज क्राइंग बिकॉज ही वांटेड टू गो इजिप्ट, नहीं फॉल्स, ठीक है, वो मर रहा है। सो नैक्सट हैगा जी मशीन गिव अस मोर एंड मोर हॉर्स आवर लेजर, ठीक है। नैक्सट आजूगा जी सर प्रताप सिंह लिव्ड इन किहड़े च रहिंदा सी, रोज़ रेड च, ठीक है। सो नैक्सट आजूगा जी डेला सोल्ड हर हेयर फॉर $20, ठीक है, जो कि मैं इस वीडियो तो कमा लेने हैं, ठीक है। नैक्सट आजूगा जी नेम टू नॉन मटीरियल थिंग मैंशन इन द चैनल चैप्टर वेयर इज़ द साइंस टॉकिंग अस, ठीक है, की सीगियाँ, चैरिटी ते मर्सी, ये हो गया जी अपना ख़त्म। नैक्सट आजूगा जी अपना द ब्लाइंड मैन वॉज अ सैलिंग ऑन डैश बॉक्साइड, की बेच रहा सी पेंसिल्स। नैक्सट आजूगा जी द ऑथर री गेंड हिज आइज आफ्टर द थर्ड ऑपरेशन, ठीक है। नैक्सट आजूगा जी वेयर डिड द सुबिया वाइफ टेक द मैन, कितने लग गई सी, टू हिज सीक्रेट गोडाउन, नैक्सट करते हैं। नैक्सट आजूगा जी अपना इंग्लिश टैक्सट बुक तो मेन कोर्स, सारे मैं पढ़ दिना फिर एको दम ही थानू सारे दिखाऊंगा, ठीक है, 6 नंबर का होगा थानू शुरू च, ये आए हुए जी मेन कोर्स तो, चलो पढ़ते हैं। हाउ वाज द स्टैचू डेकोरेटेड, ठीक है, वट इज़ देयर इन personality of every man, ठीक है। next है जी why was Della crying, what were the two most precious thing in the city, what are the conscious of war, चलो करते हैं।
ਸੋ ਜਿਵੇਂ ਤੁਸੀਂ ਆਂਸਰ ਦੇ ਸਕਦੇ ਹੋ ਦ ਸਟੈਚੂ ਡੈਕੋਰੇਟਡ ਵਿਦ ਥਿਨ ਲੀਵਸ ਆਫ ਗੋਲਡ ਰੂਬੀ ਰੈਡ ਰੂਬੀ ਐਂਡ ਟੂ ਸੈਪਰੀਸ ਹੁਣ ਕਰਦੇ ਨੈਕਸਟ ਨੈਕਸਟ ਸੀਗਾ ਜੀ ਆਪਣਾ ਵਟ ਇਜ਼ ਦੇਅਰ ਇਨ ਪਰਸਨੈਲਿਟੀ ਆਫ ਐਵਰੀ ਮੈਨ ਠੀਕ ਹੈ ਦੇਅਰ ਇਜ਼ ਅ ਗ੍ਰੇਟ ਸਟੋਰ ਆਫ ਅਨਯੂਜ਼ਡ ਪਾਵਰ ਐਂਡ ਐਨਰਜੀ ਨੈਕਸਟ ਕਰਦੇ ਹਾਂ ਨੈਕਸਟ ਹੈਗਾ ਜੀ ਵਾਈ ਵਾਸ ਡਿਸ ਡੇਲਾ ਕਰਾਇੰਗ ਸ਼ੀ ਹੈਡ ਨੋ ਮਨੀ ਫੋਰ ਟੂ ਬਾਏ ਸੋਰੀ ਸ਼ੀ ਹੈਡ ਨੋ ਮਨੀ ਟੂ ਬਾਏ ਗਿਫਟ ਫੋਰ ਜਿਮ ਨੈਕਸਟ ਹੈਗਾ ਜੀ ਆਪਣਾ ਵਟ ਵੇਅਰ ਦਾ ਮੋ ਸੋਰੀ ਵਟ ਵੇਅਰ ਸੋਰੀ ਗਲਤ ਹੋ ਗਿਆ ਦ ਡੈਡ ਸਵੈਲੋ ਐਂਡ ਦਾ ਬਰੋਕਨ ਲੀਡ ਹਾਰਟ ਆਫ ਹੈਪੀ ਪ੍ਰਿੰਸ ਵਰ ਦਾ ਮੋਸਟ ਪ੍ਰੀਕੀਅਸ ਥਿੰਗ ਇਨ ਦਾ ਸਿਟੀ ਠੀਕ ਹੈ ਲਾਸਟ ਕੁਸ਼ਚਨ ਆ ਜੂਗਾ ਜੀ ਵਟ ਵਾਜ ਦਾ ਕੌਂਜੀਅਸ ਆਫ ਵਾਰ ਇਟ ਕੌਜੀਅਸ ਡੈਥ ਐਂਡ ਡਿਸਟਰਕਸ਼ਨਸ ਠੀਕ ਹੈ ਹੁਣ ਕਰਦੇ ਹਾਂ ਜੀ ਨੈਕਸਟ ਸੋ ਇੱਥੇ ਆਪਣਾ ਖਤਮ ਹੋ ਜਾਂਦਾ ਜੀ ਆਪਾਂ ਇਹਨੂੰ ਸਿਰਫ ਤਿੰਨ ਹੀ ਕਰਨੇ ਸੀ ਪੰਜਾਂ 'ਚੋਂ ਆਪਾਂ ਪੰਜੋ ਕਰਾਤੇ ਆ ਅਤੇ ਨੈਕਸਟ ਆ ਜੂਗਾ ਜੀ ਡੇਢ ਨੰਬਰ ਆਹ ਕੁਸ਼ਚਨ ਆਪਣਾ ਤਿੰਨ ਨੰਬਰਾਂ ਦਾ ਸੋ ਪਹਿਲਾ ਤਾਂ ਹੈਗਾ ਜੀ ਨੇਮ ਆਫ ਦਾ ਪੋਇਮ ਐਂਡ ਪੋਇਟ ਠੀਕ ਹੈ ਡੈਥ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਇਹ ਕਿਹੜੀ ਆ ਡੈਥ ਦਾ ਲੈਵਲਰ ਠੀਕ ਹੈ ਡੈਥ ਦਾ ਲੈਵਲਰ ਲੈਵਲਰ ਅਤੇ ਪੋਇਟ ਦਾ ਨਾਮ ਕੀ ਆ ਜੇਮਸ ਸ਼ਿਰਲੇ ਜੇਮਸ ਸ਼ਿਰਲੇ ਨੈਕਸਟ ਦੇਖਦੇ ਹਾਂ ਨੈਕਸਟ ਹੈਗਾ ਜੀ ਹੂ ਸਟੋਪ ਟੂ ਫੇਟ ਠੀਕ ਹੈ ਸੋ ਇਹਨਾਂ ਆਪਾਂ ਨੂੰ ਪਤਾ ਨਹੀਂ ਇੰਨਾ ਆਪਾਂ ਵਿੱਚ ਜਾਣਾ ਵੀ ਨਹੀਂ ਠੀਕ ਹੈ ਸੋ ਪੈਲ ਕੈਵਿਟੀਜ਼ ਤੋਂ ਕੀ ਭਾਵ ਹੈ ਠੀਕ ਹੈ ਸੋ ਕੀ ਆ ਇਹ ਹੈਗੀ ਜਿਹੜੀ ਉਹ ਤਾਬੂਤ ਜਾਂ ਹੁੰਦਾ ਉਹਨੂੰ ਕੀ ਕਹਿੰਦੇ ਆ ਯਾਰ ਅੰਗਰੇਜ਼ਾਂ ਦਾ ਸੋ ਇਹ ਤੁਸੀਂ ਦੇਖ ਲਿਓ ਠੀਕ ਹੈ ਤੁਸੀਂ ਲਿਖਦੇ ਹੋ ਵਟ ਇਜ਼ ਮੀਨ ਬਾਈ ਕੈਲ ਪੈਲ ਕੈਪੀਟਸ ਕੈਪੀਟੀਜ਼ ਠੀਕ ਹੈ ਚਲੋ ਹੁਣ ਕਰਦੇ ਜੀ ਨੈਕਸਟ ਨੈਕਸਟ ਹੈਗਾ ਜੀ ਆਂਸਰ ਐਨੀ ਵਨ ਕੁਸ਼ਚਨ ਠੀਕ ਹੈ ਸੋ ਪਹਿਲਾ ਹੈਗਾ ਜੀ ਅ ਬੈਲ ਬੈਲਡ ਆਫ ਪ੍ਰਤਾਪ ਸਿੰਘ ਠੀਕ ਹੈ ਹੈਪੀ ਮੈਨ ਦਾ ਕਰੈਕਟਰਸ ਕਿਡਸ ਠੀਕ ਹੈ ਸੋ ਸੈਂਟਰਲ ਆਈਡੀਆ ਕਰਦੇ ਹਾਂ ਸਰ ਪ੍ਰਤਾਪ ਸਿੰਘ ਦਾ ਸੋ ਪ੍ਰਤਾਪ ਸਿੰਘ ਦਾ ਜਿਵੇਂ ਤੁਸੀਂ ਦੇਖ ਸਕਦੇ ਹੋ ਇਟ ਵਾਜ਼ ਅ ਵੈਰੀ ਬਿਊਟੀਫੁਲ ਪੋਇਮ ਇਟ ਐਕਸਪਲੇਨਸ ਦਾ ਫੋਲੀ ਆਫ ਦਾ ਕਾਸਟ ਸਿਸਟਮ ਹਿਊਮਨਿਟੀ ਇਜ਼ ਦਾ ਟਰੂ ਕਾਸਟ ਹਮਿਊਨਿਟੀ ਇਜ਼ ਦਾ ਟਰੂ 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 ਹਮਿਊਨਿਟੀ ਇਜ਼ ਦਾ ਟਰੂ ਕਾਸਟ ਆਲ ਮੈਨ ਆਰ ਈਕੁਅਲ ਠੀਕ ਹੈ ਹੁਣ ਕਰਦੇ ਹਾਂ ਜੀ ਨੈਕਸਟ ਸੋ ਜਿਵੇਂ ਤੁਸੀਂ ਆਂਸਰ ਦੇਖ ਸਕਦੇ ਹੋ ਪਹਿਲੇ ਦਾ ਆਂਸਰ ਦੇਖ ਲਓ ਹੀ ਹੈਡ ਲੈਫਟ ਦਾ ਹੋਸਪਿਟਲ ਵੈਨ ਦਾ ਔਥਰ ਰੀਗੇਨਡ ਹਿਜ਼ ਆਈ ਸਾਈਟ ਸੋ ਹੁਣ ਕਰਦੇ ਹਾਂ ਜੀ ਨੈਕਸਟ ਨੈਕਸਟ ਹੈਗਾ ਜੀ ਹਾਊ ਡਿਡ ਸੁਭਿਆ ਡੀ ਸੁਭਿਆ ਵਾਜ਼ ਬਰਡ ਅੰਡਰ ਦਾ ਬੈਗਸ ਆਫ ਰਾਈਸ ਐਂਡ ਡਿਡ ਨੈਕਸਟ ਕਰਦੇ ਹਾਂ ਨੈਕਸਟ ਹੈਗਾ ਜੀ ਇੱਥੇ ਤੱਕ ਆ ਕੁਸ਼ਚਨ ਇੱਥੇ ਤੱਕ ਅਗਲੀ ਲਾਈਨ ਨਹੀਂ ਪੜ੍ਹਾਂਗੇ ਆਪਾਂ ਠੀਕ ਹੈ ਲੋਇਰ ਟੋਲਮੈਨ ਗਿਵ ਦਾ ਮਨੀ ਟੂ ਰੋਬਰਟ ਗਿਲੀਅਨ ਦਾ ਮਨੀ ਬਿਲੋਂਗ ਟੂ ਰੋਬਰਟ ਅੰਕਲ ਠੀਕ ਹੈ ਬਸ ਇੱਥੇ ਤੱਕ ਆ ਸੋ ਹੁਣ ਕਰਦੇ ਹਾਂ ਨੈਕਸਟ ਨੈਕਸਟ ਸੀਗਾ ਜੀ ਵਟ ਡਿਡ ਦਾ ਔਥਰ ਬਿਫੋਰ ਹਿਜ਼ ਲੋਸਟ ਆਈ ਸਾਈਟ ਕੀ ਸੀਗਾ ਦਾ ਔਥਰ ਵਾਜ਼ ਅ ਪੇਂਟਰ ਠੀਕ ਹੈ ਸੋ ਦੋਸਤੋ ਆਪਾਂ ਨੂੰ ਇੰਨੇ ਕੀ ਕਰਨੇ ਸੀਗੇ ਹੁਣ ਕਰਦੇ ਹਾਂ ਜੀ ਨੈਕਸਟ ਦੋ ਕਰਨੇ ਸੀ ਮਤਲਬ ਚਾਰਾਂ 'ਚੋਂ ਹੁਣ ਕਰਦੇ ਨੈਕਸਟ ਸੋ ਕੀ ਆਊਗਾ ਇਹਦਾ ਪਹਿਲੇ ਦਾ ਆਊਗਾ ਡਾਇਰੀ ਠੀਕ ਹੈ ਡਾਇਰੀ ਹੋ ਗਿਆ ਨੈਕਸਟ ਵਾਲਾ ਅਤੇ ਯੂਜ਼ ਦਾ ਫੋਲੋਇੰਗ ਅਰੋਨੀਅਮ ਇਨ ਦਾ ਐਜ਼ ਈਜ਼ੀ ਐਜ਼ ਏ ਬੀ ਸੀ ਸੋ ਇਹਦਾ ਆਂਸਰ ਕੀ ਹੋ ਗਿਆ ਜੀ ਇਹਦਾ ਆਂਸਰ ਹੈਗਾ ਜੀ ਅਵਰ ਟੀਚਰ ਮੇਡ ਅਸ ਫੀਲ ਦਾ ਸਟੱਡਿੰਗ ਸਾਇੰਸ ਵਾਜ਼ ਐਜ਼ ਈਜ਼ੀ ਐਜ਼ ਏ ਬੀ ਸੀ ਹੁਣ ਕਰਦੇ ਨੈਕਸਟ ਸੋ ਨੈਕਸਟ ਹੈਗਾ ਜੀ ਗਿਵ ਦਾ ਵਨ ਵਰਡ ਫੋਰ ਫੋਲਿੰਗ ਸਮਥਿੰਗ ਦੈਟ ਕੈਨ ਬੀ ਹਰਡ ਸੋ ਉਹਨੂੰ ਕੀ ਕਹਿੰਦੇ ਆ ਔਡੀਬਲ ਔਡੀਬਲ ਨੈਕਸਟ ਕਰਦੇ ਹਾਂ ਨੈਕਸਟ ਹੈਗਾ ਜੀ ਕਰੈਕਟ ਦਾ ਫੋਲੋਇੰਗ ਸੈਂਟੈਂਸ ਅਭਾ ਇਜ਼ ਮਾਈ ਕਜ਼ਨ ਸਿਸਟਰ ਸੋ ਕੀ ਹੋਊਗਾ ਜੀ ਇੱਥੇ ਹੋਊਗਾ ਜੀ ਅਭਾ ਇਜ਼ ਮਾਈ ਕਜ਼ਨ ਇਜ਼ ਮਾਈ ਕਜ਼ਨ ਠੀਕ ਹੈ ਸਿਸਟਰ ਨਹੀਂ ਲੱਗਦਾ ਕਜ਼ਨ ਦੇ ਪਿੱਛੇ ਨਾ ਬ੍ਰਦਰ ਲੱਗਦਾ ਸੋ ਅਭਾ ਇਜ਼ ਮਾਈ ਕਜ਼ਨ ਹੁਣ ਨੈਕਸਟ ਕਰਦੇ ਹਾਂ ਜੀ ਨੈਕਸਟ ਹੈਗਾ ਜੀ ਆਪਣਾ ਟਰਾਂਸਲੇਟ ਐਨੀ ਥ੍ਰੀ ਟੂ ਪੰਜਾਬੀ ਠੀਕ ਹੈ ਦਿਸ ਇਜ਼ ਦਾ ਏਜ ਆਫ ਮਸ਼ੀਨ ਇਹ ਮਸ਼ੀਨੀ ਯੁੱਗ ਹੈ ਠੀਕ ਹੈ ਨੈਕਸਟ ਹੈਗਾ ਜੀ ਵਾਈ ਆਰ ਯੂ ਵੀਪਿੰਗ ਦੈਨ ਫਿਰ ਤੁਸੀਂ ਰੋ ਕੇ ਰਹੇ ਹੋ ਨੈਕਸਟ ਹੈਗਾ ਜੀ ਵਟ ਇਜ਼ ਦਾ ਸਾਇੰਸ ਰੇਲੀ ਆਫਟਰ ਇਹਦਾ ਹੈਗਾ ਜੀ ਵਿਗਿਆਨ ਅਸਲ ਵਿੱਚ ਕੀ ਚਾਹੁੰਦਾ ਹੈ ਨੈਕਸਟ ਹੈ ਜੀ ਯੂ ਮਸਟ ਡੂ ਇਟ ਯੂਰ ਸੈਲਫ ਇਹ ਤੁਹਾਨੂੰ ਖੁਦ ਕਰਨਾ ਚਾਹੀਦਾ ਹੈ ਠੀਕ ਹੈ ਨੈਕਸਟ ਹੈਗਾ ਡੇਲਾ ਫਿਨਿਸ਼ਡ ਕਰਾਇੰਗ ਡੇਲਾ ਨੇ ਰੋਣਾ ਬੰਦ ਕੀਤਾ
ਸੋ ਪਹਿਲਾ ਹੈਗਾ ਜੀ ਸਾਨੂੰ ਆਪਣੇ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ ਸੋ ਇਹਦਾ ਆਨਸਰ ਕੀ ਹੋਊਗਾ ਜੀ ਇਹਦਾ ਆਨਸਰ ਹੋਊਗਾ ਜੀ ਵੀ ਸ਼ੁੱਡ ਸਰਵ ਆਵਰ ਕੰਟਰੀ ਸੋ ਹੋ ਗਿਆ ਜੀ ਇਹ ਹੁਣ ਕਰਦੇ ਨੈਕਸਟ ਹੈਗਾ ਜੀ ਮੈਂ ਪੱਤਰ ਲਿਖ ਰਿਹਾ ਹਾਂ ਆਈ ਐਮ ਰਾਈਟਿੰਗ ਅ ਲੈਟਰ ਠੀਕ ਹੈ ਲੈਟਰ ਹੁਣ ਕਰਦੇ ਹਾਂ ਨੈਕਸਟ ਹੈਗਾ ਜੀ ਉਹ ਪਤੰਗ ਉਡਾਉਣਗੇ ਸੋ ਕੀ ਆਊਗਾ ਜੀ ਇੱਥੇ ਦੇ ਵਿਲ ਫਲਾਈ ਕਾਈਟਸ ਕਰਦੇ ਹਾਂ ਜੀ ਨੈਕਸਟ ਹੈਗਾ ਜੀ ਸਦਾ ਸੱਚ ਬੋਲੋ ਠੀਕ ਹੈ ਸਦਾ ਸੱਚ ਬੋਲੋ ਮਤਲਬ ਆਲਵੇਜ਼ ਸਪੀਕ ਟਰੂ ਹੁਣ ਕਰਦੇ ਜੀ ਨੈਕਸਟ ਹੈਗਾ ਜੀ ਆਪਣਾ ਫੀਲ ਇਨ ਦਾ ਬਲੈਂਕ ਵਿਦ ਸੁਪਰ ਸਟੂ ਕੀ ਕਹਿੰਦੇ ਆ ਸੂਟੇਬਲ ਡੈਟਰਮਾਈਨਰ ਹੁਣ ਕਰਦੇ ਹਾਂ ਜੀ ਦੋ ਨੰਬਰਾਂ ਦਾ ਹੋਊਗਾ ਸੋ ਇਹਦੇ ਆਨਸਰ ਕੀ ਹੋਊਗਾ ਜੀ ਇੱਥੇ ਆਊਗਾ ਜੀ ਸਮ ਪਹਿਲੇ 'ਚ ਅਤੇ ਦੂਸਰੇ 'ਚ ਆਊਗਾ ਜੀ ਦਾ ਠੀਕ ਹੈ ਸੋ ਇੱਥੇ ਹੋਏਗਾ ਆਪਣਾ ਖਤਮ ਹੁਣ ਕਰਦੇ ਹਾਂ ਨੈਕਸਟ ਆਜੂਗਾ ਜੀ ਫੀਲ ਇਨ ਦਾ ਬਲੈਂਕਸ ਵਿਦ ਅ ਸੂਟੇਬਲ ਮਾਡਲ ਹੀ ਮਸਟ ਲਿਫਟ ਦਾ ਬੈਗ ਈਜ਼ਲੀ ਹੀ ਕੈਨ ਲਿਫਟ ਦਾ ਬੈਗ ਈਜ਼ਲੀ ਠੀਕ ਹੈ ਕੀ ਹੋਊਗਾ ਹੀ ਕੈਨ ਲਿਫਟ ਦਿਸ ਬੈਗ ਈਜ਼ਲੀ ਨੈਕਸਟ ਆਜੂਗਾ ਜੀ ਹੀ ਵਾਜ ਰੀਅਲੀ ਡੈਸ਼ ਲੈਟਰ ਬਟ ਅਨਫੋਰਚੁਨੇਟਲੀ ਹੀ ਵਾਜ਼ ਅ ਬਲਾਈਂਡ ਠੀਕ ਹੈ ਕੀ ਕਰਨਾ ਇੱਥੇ ਪ੍ਰੀਪੋਜੀਸ਼ਨ ਸੋ ਇਹ ਜਿਹੜਾ ਹੈਗਾ ਇਹ ਤੁਸੀਂ ਆਪ ਕਰ ਲਿਓ ਠੀਕ ਹੈ ਹੀ ਵਾਜ਼ ਅ ਰੀਅਲੀ ਮੈਨ ਸੋ ਇਹ 'ਚ ਕੀ ਆਉਂਦਾ ਬਸ ਬਿਸ ਇਹ 'ਚ ਆਉਂਦਾ ਫਰੋਮ ਇਨ ਔਨ ਠੀਕ ਹੈ ਸੋ ਬਸ ਇਹੀ ਆਉਂਦਾ ਵਿਦ ਫਰੋਮ ਠੀਕ ਹੈ ਐਵੇਂ ਇੱਦਾਂ ਹੋ ਸਕਦਾ ਹੀ ਵਾਜ਼ ਰੀਅਲੀ ਫਰੋਮ ਅ ਲੈਟਰ ਬਟ ਅਨਫੋਰਚੁਨੇਟਲੀ ਹੀ ਵਾਜ਼ ਅ ਬਲਾਈਂਡ ਐਜ਼ ਵਨ ਆਈ ਠੀਕ ਹੈ ਸੋ ਹੁਣ ਕਰਦੇ ਹਾਂ ਨੈਕਸਟ ਜੁਆਇਨ ਦਾ ਫੋਲੋਇੰਗ ਸੈਂਟੈਂਸ ਵਿਦ ਅ ਸੂਟੇਬਲ ਕੰਜੈਕਸ਼ਨ ਠੀਕ ਹੈ ਆਈ ਨੋ ਹਿਮ ਬਿਕੋਜ਼ ਆਈ ਨੋ ਹਿਜ਼ ਬ੍ਰਦਰ ਠੀਕ ਹੈ ਇੱਥੇ ਅੱਜਗਾ ਬਿਕੋਜ਼ ਠੀਕ ਹੈ ਨੈਕਸਟ ਕਰਦੇ ਹਾਂ ਜੀ ਫੀਲ ਇਨ ਦਾ ਬਲੈਂਕਸ ਵਿਦ ਕਰੈਕਟ ਨੋਨ ਫਾਈਨਾਈਟ ਵਰਬ ਗਿਵਨ ਇਨ ਦਾ ਬਰੈਕਟ ਠੀਕ ਹੈ ਹੀ ਲੈਟ ਮੀ ਆਸਕ ਠੀਕ ਹੈ ਇੱਦਾਂ ਹੀ ਰਹੂਗਾ ਕੁਛ ਨਹੀਂ ਹੋਊਗਾ ਸੋ ਨੈਕਸਟ ਹੈਗਾ ਜੀ ਸਵਿਮਿੰਗ ਇਜ਼ ਅ ਗੁੱਡ ਫੋਰ ਹੈਲਥ ਠੀਕ ਹੈ ਇੱਥੇ ਸਵਿਮਿੰਗ ਆਊਗਾ ਇੱਥੇ ਆਈ ਐਨ ਜੀ ਲੱਗ ਜੂਗਾ ਇਹਦੇ ਮਗਰ ਸੋ ਨੈਕਸਟ ਆਜੂਗਾ ਜੀ ਦਾ ਪਿਊਨ ਰਿੰਗਸ ਦਾ ਬੈਲ ਫਿਊਚਰ ਠੀਕ ਹੈ ਦ ਫਿਊਚਰ ਕਰਨਾ ਸੋ ਕੀ ਆਊਗਾ ਜੀ ਦ ਪਿਊਨ ਵਿਲ ਰਿੰਗ ਦਾ ਬੈਲ ਠੀਕ ਹੈ ਨੈਕਸਟ ਆਜੂਗਾ ਜੀ ਦੇ ਵਿਲ ਪੇਂਟ ਪਿਕਚਰਸ ਠੀਕ ਹੈ ਨੈਕਸਟ ਆਜੂਗਾ ਜੀ ਰੀਡ ਦਾ ਟੈਲੀਫੋਨਿਕ ਕਨਵਰਸੇਸ਼ਨ ਗਿਵ ਦਾ ਆਨਸਰ ਬਿਲੋ ਠੀਕ ਹੈ ਚਾਰ ਨੰਬਰ ਦਾ ਹੋਊਗਾ ਸੋ ਇਹ ਉਹ ਆ ਜਿਹ 'ਚ ਤੁਸੀਂ ਦੱਸਣਾ ਹੁੰਦਾ ਵਾ ਇਹ ਸਾਰੀ ਕਨਵਰਜੇਸ਼ਨ ਲਿਖ ਕੇ ਇੱਕ ਡੱਬੇ 'ਚ ਕਿ ਤੈਨੂੰ ਆਹ ਮੈਸੇਜ ਆਏ ਸੋ ਠੀਕ ਹੈ ਸੋ ਨੈਕਸਟ ਹੈਗਾ ਜੀ ਇਹ 'ਤੇ ਬੀਇੰਗ ਅ ਸੈਕਟਰੀ ਸਾਈਂ ਬਾਬਾ ਸੁਸਾਇਟੀ ਠੀਕ ਹੈ ਤੁਹਾਨੂੰ ਪ੍ਰਿਪੇਅਰ ਕਰਨਾ ਰੈਸੀਡੈਂਟਸ ਲਈ ਕਿ ਨੋਟਿਸ ਅਗੇਂਸਟ ਡਰੱਗ ਫੀਵਰ ਠੀਕ ਹੈ ਡੇਂਗੂ ਫੀਵਰ ਸੋ ਹੁਣ ਕਰਦੇ ਹਾਂ ਨੈਕਸਟ ਸੋ ਆਨਸਰ ਜਿਵੇਂ ਤੁਸੀਂ ਦੇਖ ਸਕਦੇ ਹੋ ਪਹਿਲਾਂ ਰਮੇਸ਼ ਵਾਲਾ ਕਰਦੇ ਹਾਂ ਸਭ ਤੋਂ ਪਹਿਲਾਂ ਜਦੋਂ ਤੁਸੀਂ ਮੈਸੇਜ ਲਿਖਣਾ ਵੱਡੇ ਅਕਸ਼ਰਾਂ 'ਚ ਮੈਸੇਜ ਲਿਖਣਾ ਫਿਰ ਉਸ ਤੋਂ ਬਾਅਦ ਡੇਟ ਲਿਖਣੀ ਆ ਕਿੰਨੀ ਆ ਫਿਰ ਉਹਦੇ ਨਾਲ ਟਾਈਮ ਲਿਖ ਦੇਣਾ ਉਹਦੀ ਦੂਜੀ ਠੀਕ ਹੈ ਫਿਰ ਜਿਹਨੂੰ ਤੁਸੀਂ ਮਤਲਬ ਜਿਹੜਾ ਤੁਹਾਡਾ ਜਿਹਦੇ ਲਈ ਮੈਸੇਜ ਸੀਗਾ ਉਹਦਾ ਨਾਂ ਲਿਖ ਕੇ ਫਿਰ ਲਿਖ ਦੇਣਾ ਰਮੇਸ਼ ਵਿਲ ਬ੍ਰਿੰਗ ਟੂ ਆਫ ਹਿਸ ਫਰੈਂਡ ਫੋਰ ਡਿਨਰ ਠੀਕ ਹੈ ਟੂ ਨਾਈਟ ਹੀ ਆਸਕਡ ਟੂ ਪ੍ਰਪੇਅਰ ਫਿਸ਼ ਕਰੀ ਠੀਕ ਹੈ ਰੀਆ ਇੱਕ ਰੀਆ ਨੇ ਲਿਖਿਆ ਹੋਇਆ ਆਪਣੀ ਮਾਂ ਨੂੰ ਠੀਕ ਹੈ ਨੈਕਸਟ ਸੀਗਾ ਜੀ ਸਾਈਂ ਬਾਬਾ ਸੁਸਾਇਟੀ ਵਾਲਾ ਸੋ ਜਦੋਂ ਵੀ ਤੁਸੀਂ ਕਰੋਗੇ ਜਿਹੜੀ ਕੰਪਨੀ ਮਤਲਬ ਜੋ ਵੀ ਹੋਊਗਾ ਠੀਕ ਹੈ ਉਹਦੇ ਮੇਨ ਚੀਜ਼ ਉੱਤੇ ਰਹੂਗੀ ਫਿਰ ਉਸ ਤੋਂ ਬਾਅਦ ਨੋਟਿਸ ਲਿਖ ਕੇ ਉਸ ਤੋਂ ਬਾਅਦ ਡੇਟ ਲਿਖ ਕੇ ਫਿਰ ਕੀ ਆ ਉਹਦਾ ਪ੍ਰੋਟੈਕਟ ਮਤਲਬ ਜਿਹੜੀ ਉਹਦੀ ਸਬਜੈਕਟ ਆ ਉਹ ਤੁਸੀਂ ਇੱਥੇ ਲਿਖ ਦੇਣਾ ਵਾ ਠੀਕ ਹੈ ਫਿਰ ਉਸ ਤੋਂ ਬਾਅਦ ਜੋ ਵੀ ਇਹ 'ਚ ਲਿਖਿਆ ਹੋਇਆ ਮਤਲਬ ਗਾਈਡੈਂਸ ਉਹ ਤੁਸੀਂ ਲਿਖ ਦੇਣੀ ਆਪਣੇ ਵੱਲੋਂ ਠੀਕ ਹੈ ਪਾਣੀ ਕ ਹਟਾਉਣਾ ਚਾਹੀਦਾ ਵਾ ਐਵੇਂ ਸੀਗੇ ਸਾਰਾ ਕੁਛ ਫਿਰ ਐਂਡ 'ਤੇ ਕੋਈ ਬਸ ਇੱਥੇ ਤੱਕ ਹੀ ਲਿਖੋ ਭਾਵੇਂ ਆ ਨਾ ਵੀ ਲਿਖੋ
ਫਿਰ ਉਸ ਤੋਂ ਬਾਅਦ ਸ਼ੀਤਲ, ਫਿਰ ਪੂਰਾ ਨਾਮ ਸ਼ੀਤਲ ਜੈਨ, ਸੈਕਟਰੀ ਸਾਈ ਬਾਬਾ ਸੁਸਾਇਟੀ। ਹੁਣ ਕਰਦੇ ਹਾਂ ਜੀ ਨੈਕਸਟ। ਨੈਕਸਟ ਹੈਗਾ ਜੀ ਆਪਣਾ ਡੈਵਲਪ 100 ਵਰਡਸ 'ਚ, ਠੀਕ ਹੈ। ਮਾਈ ਮਦਰਲੈਂਡ, ਮਾਈ ਮਦਰਲੈਂਡ ਜਾਂ ਡਿਸਿਪਲਿਨ, ਠੀਕ ਹੈ। ਸੋ ਕਰਦੇ ਹਾਂ। ਸੋ ਇਹਦਾ ਆਂਸਰ ਤੁਸੀਂ ਦੇਖ ਸਕਦੇ ਹੋ, ਜਿਵੇਂ ਇੰਡੀਆ ਇਜ਼ ਮਾਈ ਮਦਰਲੈਂਡ, ਸ਼ੀ ਇਜ਼ ਆਲਸੋ ਮਾਈ, ਸ਼ੀ ਇਜ਼ ਆਲਸੋ ਦਾ ਮਦਰਲੈਂਡ ਆਫ ਸੰਤ ਸੇਜ ਲਾਈਕ ਗੁਰੂ ਨਾਨਕ ਦੇਵ ਜੀ, ਗੌਤਮ, ਮਹਾਵੀਰਾ, ਸ਼ਿਵਾਜ਼, ਠੀਕ ਹੈ, ਵੋਰੀਅਰ ਵੀ ਜੰਮਿਆ, ਪੌਰਸ, ਰਾਣਾ, ਮਹਾਰਾਵਣ ਪ੍ਰਤਾਪ, ਸ਼ਿਵਾਜੀ, ਰਾਂਸੀ ਦੀ ਚਾਣੀ, ਇੰਡੀਆ ਇਜ਼ ਦਾ ਓਲਡੈਸਟ ਸਿਵੀਲੇਸ਼ਨ, ਠੀਕ ਹੈ। ਇਹ ਸਾਰਾ ਤੁਸੀਂ ਇਹ ਲਿਖ ਦੇਣਾ ਵਾ। ਹੁਣ ਕਰਦੇ ਹਾਂ ਜੀ ਨੈਕਸਟ। ਬਟ ਮਾਈ ਮਦਰਲੈਂਡ ਇਜ਼ ਪੰਜਾਬ। ਨੈਕਸਟ ਆਜੂਗਾ ਜੀ ਡਿਸਿਪਲਿਨ। ਡਿਸਿਪਲਿਨ ਇਜ਼ ਦਾ ਬੈਕਬੋਨ ਆਫ ਕਰੈਕਟਰ, ਇਟ ਇਜ਼ ਅ ਫਾਊਂਡੇਸ਼ਨ ਆਫ ਐਨੀ ਸਿਵਿਲਾਈਜੇਸ਼ਨ। ਇਟ ਕਮਸ ਫਰੋਮ ਦਾ ਵਰਡ ਡਿਸਿਪਲ, ਵਿਚ ਮੀਨਸ, ਡਿਸਿਪਲ ਮੀਨਸ ਲਰਨਿੰਗ ਐਂਡ ਫੋਲੋਇੰਗ 10 ਰੂਲਸ ਦੈਟ। ਸੋ ਇਹ ਤੁਸੀਂ ਸਾਰਾ ਪੜ੍ਹ ਲਿਓ ਅਤੇ ਹੁਣ ਕਰਦੇ ਹਾਂ ਜੀ ਨੈਕਸਟ। ਸੋ ਲਾਸਟ 'ਤੇ ਆਜੂਗਾ ਜੀ ਰਾਈਟ ਲੈਟਰ ਟੂ ਯਰ ਯੰਗਰ ਬ੍ਰਦਰ, ਕਿ ਇਨ ਗੇਮਸ ਪਾਰਟ ਲੈਣ ਨੂੰ ਕਹਿਣਾ ਉਹਨੂੰ ਗੇਮਸ 'ਚ, ਅਤੇ ਗਾਂਧੀ ਨਗਰ ਪਾਣੀਪਤ, ਠੀਕ ਹੈ। ਸੋ ਇਹ ਤੁਸੀਂ ਜਿਹੜਾ ਐਡਰੈਸ ਹੁੰਦਾ ਇਹ ਹੀ ਲਿਖਿਆ ਕਰੋ, ਠੀਕ ਹੈ। ਸੋ ਉਸ ਤੋਂ ਬਾਅਦ ਆਊਗਾ ਜੀ ਯੂ ਆਰ ਬੁੱਕ ਸੈਲਰ, ਠੀਕ ਹੈ, ਰੋਂਗ ਸਪਲਾਈ ਬਾਰੇ ਤੁਹਾਨੂੰ ਬੁੱਕ ਦੀ ਕੰਪਲੇਂਟ ਕਰਨੀ ਆ। ਚਲੋ ਕਰੀਏ। ਸੋ ਪਹਿਲਾਂ ਦੇਖ ਲਓ, ਕਿਤਾਬੀ ਕਿਹੜਾ ਨਾ ਬਣੋ ਅਤੇ ਖੇਡਾਂ 'ਚ ਵੀ ਬਣੋ, ਇਹ ਲਿਖਿਆ ਹੋਇਆ ਇਹ 'ਚ। ਸੋ ਪਹਿਲਾ ਹੈਗਾ ਜੀ ਆਪਣਾ ਐਡਰੈਸ, ਫੇ ਆਊਗਾ ਜੀ ਆਪਣੀ ਡੇਟ, ਫੇ ਆਊਗਾ ਜੀ ਜਿਹਨੂੰ ਆਪਾਂ ਲਿਖ ਰਹੇ ਹਾਂ ਡੀਅਰ ਮੋਹਿਤ, ਠੀਕ ਹੈ। ਫਿਰ ਉਸ ਤੋਂ ਬਾਅਦ ਜੋ ਵੀ ਹੈ ਇਹ 'ਚ ਤੁਸੀਂ ਲਿਖ ਦੇਣਾ ਵਾ, ਠੀਕ ਹੈ, ਆਪਣੇ ਵੱਲੋਂ ਛੋਟਾ ਵੀ ਕਰ ਲਿਓ ਭਾਵੇਂ ਕਰਨਾ। ਸੋ ਨੈਕਸਟ ਆਜੂਗਾ ਜੀ ਖਤਮ ਇੱਥੇ, ਕੀ ਕਹਿੰਦੇ ਆ ਰੋਹਿਤ 'ਤੇ ਜਾ ਕੇ। ਸੋ ਹੁਣ ਕਰਦੇ ਹਾਂ ਨੈਕਸਟ। ਨੈਕਸਟ ਆਜੂਗਾ ਜੀ ਕੰਪਲੇਨਿੰਗ ਅਗੇਂਸਟ ਰੋਂਗ ਸਪਲਾਈ। ਚਲੋ ਕਰਦੇ ਹਾਂ। ਸੋ ਪਹਿਲਾਂ, ਸਭ ਤੋਂ ਪਹਿਲਾਂ ਤੁਹਾਨੂੰ ਇਹ 'ਚ ਦੋ ਐਡਰੈਸ ਭਰ ਲੈਣੇ ਆ ਆਪਣੇ, ਫਿਰ ਇੱਕ ਡੇਟ, ਫਿਰ ਉਹਨਾਂ ਦੇ ਦੋ ਐਡਰੈਸ ਭਰ ਦੇਣੇ ਆ, ਭਾਵੇਂ ਮੇਨ ਹੀਰਾ ਚੌਂਕ ਨਾ ਵੀ ਲਿਖੋ। ਫਿਰ ਠੀਕ ਹੈ ਜੀ, ਸਬਜੈਕਟ ਆਜੂਗਾ ਜੀ ਇੱਥੇ ਰੋਂਗ ਸਪਲਾਈ ਆਫ ਬੁੱਕਸ ਡੀਅਰ ਸਰ, ਠੀਕ ਹੈ। ਫਿਰ ਉਸ ਤੋਂ ਬਾਅਦ ਦੱਸ ਦੇਣਾ ਵਾ ਕਿਹੜੀ ਕਿਹੜੀ, ਮਤਲਬ ਆਪਾਂ ਬੁੱਕ ਮੰਗਾਈ ਆ ਤੁਸੀਂ ਗਲਤ ਭੇਜਤੀ ਆ, ਠੀਕ ਹੈ। ਸੋ ਨੈਕਸਟ ਆ ਯੂ ਆਰ ਰਿਕੁਐਸਟਡ ਟੂ ਸਪਲਾਈ ਅਸ ਬੁੱਕ ਐਜ਼ ਔਡਰ ਥਰੂ ਕੋਰੀਅਰ, ਠੀਕ ਹੈ। ਐਨ ਅਰਲੀ ਕੰਪਲੀਅੰਸ ਵਿਲ ਬੀ ਹਾਈਲੀ ਐਪਰੀਸ਼ੀਏਟਡ, ਥੈਂਕਿੰਗ ਯੂਅਰ ਯੋਰ ਟਰੂਲੀ ਜਤਿੰਦਰ। ਹੁਣ ਕਰਦੇ ਹਾਂ ਜੀ ਖਤਮ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਸਾਰਾ ਕੁਛ ਖਤਮ ਹੁੰਦਾ ਵਾ, ਇੱਥੇ ਹੀ ਆਪਣਾ ਸਾਰਾ ਪੇਪਰ ਖਤਮ ਹੁੰਦਾ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜੇ ਤੁਸੀਂ ਹੋਰ ਪੇਪਰ ਮੰਗਦੇ ਹੋ ਤਾਂ ਉਹ ਵੀ ਲੈ ਕੇ ਆ ਜਾਵਾਂਗੇ।